तंदूरी अफगानी तूफानी कुरकुरे चार बेस्ट सैलर आ हूँ आप एक 9-11 कर रहे हैं लॉन्च 9-11 मोमोज कर रहे हैं सिद्धू मूसे वाले ट्रिब्यूट होगा पहला आप जान बुझ के नहीं किया क्योंकि लोग कहेंगे फेमस होने दी बट वो अपना उसका प्यार सीगा क्योंकि शुरुआत करनी है या हो चुकी है बस मैम आप थोड़ा थोड़ा टाइम तक इंट्रोड्यूस कर रहे हैं सिद्धू मूसेवाला फैन है ना ते रोज गाने तो सुने दे बट हले भी लगता नहीं इदा फिर चले गया मतलब इदा क्योंकि आप मिले तो है नहीं कभी तो करके इदा कभी लगता ही नहीं चले गया गाने गुने रोली सुनते रही दे बहुत ज्यादा हाँ आप देखते हैं पोर्ट्रेट पोर्ट्रेट बनावांगे इत्थे हौली हौली करके बनावांगे जिदा जिदा सानू हाँ बिल्कुल ट्रिब्यूट के तौर पर बनावांगे बट पहले असं तां नहीं कीते मैं लोगों ने कहना फेमली फेम करके करते हैं अं तां नहीं पहला किया हूँ थोड़ा तां करके हूँ अं करते चलता रहेगा जदों तक मोमोपुर रहेगा उदों तक 9-11 मोमोज रहेंगे गिलको वैली ते एक इन्नी फेमस शॉप तों दिखाण जा रही हां जिसदे मोमोज काफी ज्यादा फेमस ने सिर्फ एक टाइप दे नहीं बल्कि किन्ने टाइप दे तुहानूं इत्थे मोमोज देखण नूं मिल जाणगे मैं गल कर रही हां मोमोपुर दी पर तुसीं देख ही चुके हो कि आपां पहलां गल करदे हुंदे आ कि कहड़े पिंड जदों पिंडां दी गल हुंदी आ ना तां उत्थे पुर लग जांदा सो इत्थे समझ लो कि इह पूरा मोमोज दा इक तरां दा शहर इत्थे वस गया क्योंकि वख-वख तरां दे इत्थे मोमोज देखण नूं मिलणगे सो अज आपां इहनां दे नाल गल्लबात करदे आ ते पुछदे आ कि कदों दा इहदा स्ट्रगल शुरू होया है किवें इहनां नूं बुलंदियां हासिल होईयां ने ते कहड़े-कहड़े मोमोज बणांदे ने चलो फिर करदे आ शुरुआत आजो जी सो तुसी देख ही सकते हो कि मोमोज बनाने की शुरुआत हो चुकी है लोग इत्थे पहुँच चुके हैं शाम का टाइम इत्थे जो शुरू हो जाता है तो लोगों की भीड़ लगनी शुरू हो जाती है सो मोमोज बन रहे हैं सो तुसी देख ही सकते हो कि आप मोमोज भी तुम दिखाते हैं मोमोज बन रहे हैं सो आप हूँ जिन जेड़े ना इन्नी मेहनत की है जिन्होंने ये मोमोज की शॉप शुरू करने आप उन्होंने भी गलबात करते हैं सत श्री अकाल की हाल चाल किवें दा चलदा सब तो पहले तो मोमोज बहुत वधिया मैम बहुत वधिया चल रहा आप थोड़े ये शॉप के बारे गलबात करांगे पहला थोड़ा नाम ते मेरा नाम जोशील है जी हाँ जी कितना समा हो गया थोनू शुरू किया है मैं मैम ऑलमोस्ट 1.5 साल हो गया 1.5 साल दे विच असी काफ़ी बार देख चुके हैं कि किन्नी ज़्यादा भीड़ लगी होंगी है किन्ने फेमस हो उम्मीद सी कि इन्नी ज़्यादा बुलंदियाँ मिल जाए शुरू तो नहीं सी बट हौली हौली लोगों का प्यार मिलता गया जिदा इदा उदा अगे वध गए तुसीं नाल दी नाल काम भी कर सकते हो तो आप गलबात भी करते हैं तो कि मोमोज तुसीं इत्थे लगाए हुए हैं क्योंकि एक टाइप के आप काफ़ी जगह देखते हैं हर जगह पर तुसीं तां इत्थे पूरी लाइन ही लगा दी अलग अलग टाइप्स के मोमोज किद्दां मैम बस थोड़ी इनोवेशन है थोड़ा सराउंडिंग लर्निंग है बस इदा हौली हौली चली जाने इंप्रोवाइज करते हैं डेली रोज़ रोज़ इंप्रोवाइज करते हैं बस चली जा रहा है अपने को मेनली वरायटी तंदूरी अफगानी मिल जाएंगे बाकी अपने अलग अलग होर डिफरेंट नेम आ उन्हों का कोई तंदूर की आइटम है कोई फ्राइड आइटम है इदा अलग अलग आइटम अपने 50+ है मोमो सिस्टम 50+ आइटम्स इस टाइम अभी 50+ इंट्रोड्यूस करते हैं कस्टमर को वैसे तो साढ़े को 70+ है ਤੁਸੀਂ ਦੇਖ ਹੀ ਸਕਦੇ ਹੋ ਕਿ ਵੈਸੇ ਦਿੱਲੀ ਦੇ ਵਿੱਚ ਆਪਾਂ ਜ਼ਰੂਰ ਸੁਣਿਆ ਪਰ ਪੰਜਾਬ ਦੇ ਵਿੱਚ ਮੇਰੇ ਖਿਆਲ 'ਚ ਕਿਤੇ ਕਿਤੇ ਹੀ ਕੋਈ ਇੱਦਾਂ ਦੀਆਂ ਸ਼ੌਪਸ ਹੋਣਗੀਆਂ ਜਿੱਥੇ ਇੰਨੀ ਜ਼ਿਆਦਾ ਵਰਾਇਟੀ ਮਿਲਦੀ ਜੀ ਮੈਮ ਕਿ ਜਿਵੇਂ ਪਹਿਲਾਂ ਥੋੜ੍ਹਾ ਸੀਗਾ ਆਪਾਂ ਤੁਹਾਡੇ ਇੰਟਰਵਿਊਜ਼ ਵੀ ਦੇਖੇ ਨੇ ਪਰ ਹੁਣ ਕਾਫੀ ਜ਼ਿਆਦਾ ਤੁਹਾਡਾ ਕੰਮ ਜਿੱਦਾਂ ਚੱਲ ਰਿਹਾ ਹੈ ਵੀ ਇਹਨੂੰ ਦੇਖਦੇ ਹੋਏ ਕਿੱਦਾਂ ਦੀ ਫੀਲਿੰਗ ਹੈ ਇਸ ਟਾਈਮ ਮੈਮ ਫੀਲਿੰਗ ਤਾਂ ਬਹੁਤ ਵਧੀਆ ਜਦੋਂ ਤੁਹਾਨੂੰ ਪਤਾ ਬੰਦੇ ਦਾ ਕੰਮ ਵੱਧਦਾ ਫੀਲਿੰਗ ਤਾਂ ਆਉਂਦੀ ਹੈ ਨਾ ਬਟ ਰੱਬ ਦੀ ਕਿਰਪਾ ਰਹੀ ਹੈ ਮਿਹਨਤ ਵੀ ਖੁਦ ਕੀਤੀ ਆ ਸੋ ਸਾਰਿਆਂ ਨੂੰ ਮੈਂ ਤਾਂ ਇਹੀ ਸਲਾਹ ਦਿੰਦਾ ਲੱਗੇ ਰਹੋ ਕਦੇ ਨਾ ਕਦੇ ਹੋ ਜਾਊਗਾ ਤੁਸੀਂ ਨਾਲ ਦੀ ਨਾਲ ਦੇਖ ਵੀ ਸਕਦੇ ਹੋ ਮੋਮੋਸ ਤਿਆਰ ਹੋ ਰਹੇ ਨੇ ਇਹ ਕਿਹੜੇ ਮੋਮੋਸ ਇਹ ਮੈਮ ਇਹ ਪੈਰੀ ਪੈਰੀ ਹੋ ਰਿਹਾ ਸਭ ਤੋਂ ਫੇਮਸ ਕਿਹੜੇ ਮੋਮੋਸ ਨੇ ਮੈਮ ਤੰਦੂਰੀ ਅਫਗਾਨੀ ਤੂਫਾਨੀ ਕੁਰਕੁਰੇ ਚਾਰ ਬੈਸਟ ਸੈਲਰ ਆ ਹੁਣ ਆਪਾਂ ਇੱਕ 9-11 ਕਰ ਰਹੇ ਹਾਂ ਲਾਂਚ 9-11 ਮੋਮੋਸ ਕਰ ਰਹੇ ਹਾਂ
ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਹੋਗਾ ਪਹਿਲਾਂ ਆਪਾਂ ਜਾਣਬੁੱਝ ਕੇ ਨਹੀਂ ਕੀਤਾ ਕਿਉਂਕਿ ਲੋਕ ਕਹਿਣਗੇ ਐਵੇਂ ਫੇਮਸ ਹੋਣ ਦੀ ਆ ਫੇਮਸ ਹੋਣ ਦੀ ਬਟ ਉਹ ਆਪਣਾ ਆਪਦਾ ਪਿਆਰ ਸੀਗਾ ਕਿਉਂਕਿ ਆਪਾਂ ਸ਼ੁਰੂਆਤ ਕਰਨੀ ਹੈ ਜਾਂ ਹੋ ਚੁੱਕੀ ਹੈ ਬਸ ਉਹ ਮੈਂ ਆਪਾਂ ਥੋੜਾ ਥੋੜਾ ਟਾਈਮ ਤੱਕ ਇੰਟਰੋਡਿਊਸ ਕਰ ਰਹੇ ਹਾਂ ਮਤਲਬ ਥੋੜੇ ਦਿਨਾਂ ਤੱਕ ਕਰ ਰਹੇ ਹਾਂ ਸਿੱਧੂ ਮੂਸੇਵਾਲਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਬੜੀ ਜਲਦੀ ਦੁਨੀਆ ਤੋਂ ਚਲੇ ਗਏ ਤੇ ਕਿਹੜੇ ਤਰੀਕੇ ਨਾਲ ਗਏ ਵੀ ਤੁਹਾਨੂੰ ਮੈਮ ਪਤਾ ਤਾਂ ਹੈਗਾ ਰੋਜ਼ ਫਿਲਮ ਫਿਲਮ ਕਿਉਂਕਿ ਅਸੀਂ ਪਤਾ ਸਿੱਧੂ ਮੂਸੇਵਾਲਾ ਫੈਨ ਹੈ ਨਾ ਤੇ ਰੋਜ਼ ਗਾਣੇ ਤਾਂ ਸੁਣੀਦੇ ਆ ਬਟ ਇੱਦਾਂ ਹਲੇ ਵੀ ਲੱਗਦਾ ਨਹੀਂ ਇੱਦਾਂ ਫਿਰ ਚਲੇ ਗਏ ਆ ਮਤਲਬ ਇੱਦਾਂ ਕਿਉਂਕਿ ਆਪਾਂ ਮਿਲੇ ਤਾਂ ਹੈ ਨਹੀਂ ਕਦੀ ਤਾਂ ਉਹਦੇ ਕਰਕੇ ਕਿੱਦਾਂ ਕਦੀ ਲੱਗਦਾ ਹੀ ਨਹੀਂ ਫਿਰ ਚਲੇ ਗਏ ਕੋਈ ਗਾਣੇ ਗੁਣੇ ਰੋਲੀ ਸੁਣਦੇ ਰਹੀਦੇ ਆ ਤੁਸੀਂ ਵੀ ਫੈਨਸ ਬਹੁਤ ਜ਼ਿਆਦਾ ਹਾਂ ਆਪਾਂ ਦੇਖਦੇ ਹਾਂ ਆਪਾਂ ਪੋਰਟਰੇਟ ਪੋਰਟਰੇਟ ਬਣਾਵਾਂਗੇ ਇੱਥੇ ਹੌਲੀ ਹੌਲੀ ਕਰਕੇ ਬਣਾਵਾਂਗੇ ਜਿੱਦਾਂ ਜਿੱਦਾਂ ਤੁਹਾਨੂੰ ਟ੍ਰਿਬਿਊਟ ਹਾਂ ਬਿਲਕੁਲ ਟ੍ਰਿਬਿਊਟ ਦੇ ਤੌਰ 'ਤੇ ਬਣਾਵਾਂਗੇ ਬਟ ਪਹਿਲਾਂ ਅਸੀਂ ਤਾਂ ਨਹੀਂ ਕੀਤੇ ਮੈਂ ਲੋਕਾਂ ਨੇ ਕਹਿਣਾ ਫੇਮ ਲਈ ਫੇਮ ਕਰਕੇ ਕਰਦੇ ਆ ਅਸੀਂ ਤਾਂ ਨਹੀਂ ਪਹਿਲਾਂ ਕੀਤਾ ਹੁਣ ਥੋੜ੍ਹਾ ਤਾਂ ਕਰਕੇ ਹੁਣ ਅਸੀਂ ਕਰਦੇ ਹਾਂ ਪਰ ਤੋਂ ਤੁਹਾਡੀ ਚੱਲਦਾ ਰਹੇਗਾ ਜਦੋਂ ਤੱਕ ਮੋਮੋਪੁਰ ਰਹੇਗਾ ਉਦੋਂ ਤੱਕ 9-11 ਮੋਮੋਸ ਰਹਿਣਗੇ ਆ ਬਾਤ ਹੈ ਬਹੁਤ ਵਧੀਆ ਸੋ ਤੁਸੀਂ ਦੇਖ ਹੀ ਸਕਦੇ ਹੋ ਕਿ 9-11 ਮੋਮੋਸ ਦੀ ਗੱਲ ਹੋਈ ਹੈ ਸਿੱਧੂ ਮੂਸੇਵਾਲਾ ਦੇ ਨਾਮ ਦੇ ਉੱਤੇ ਸੋ ਉਮੀਦ ਆਹੀ ਹੈ ਕਿ ਉਹਨਾਂ ਨੂੰ ਵੀ ਜੋ ਮੋਮੋਸ ਇਹਨਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਲੋਕ ਪਸੰਦ ਕਰਨਗੇ ਸੋ ਨਾਲ ਦੀ ਨਾਲ ਭੀੜ ਵੀ ਲੱਗਣੀ ਸ਼ੁਰੂ ਹੋ ਗਈ ਹੈ ਤੁਸੀਂ ਦੇਖ ਹੀ ਸਕਦੇ ਹੋ ਕਿਵੇਂ ਰਸ਼ ਪੈਣਾ ਸ਼ੁਰੂ ਹੋ ਗਿਆ ਇੱਕ ਪਾਸੇ ਮੋਮੋਸ ਬਣ ਰਹੇ ਨੇ ਸੋ ਜਿਵੇਂ ਇੱਥੇ ਮੋਮੋਸ ਦੀ ਹੁਣ ਸਿਰਫ ਇੱਥੇ ਇੱਥੇ ਇਸ ਦੇ ਅੰਦਰ ਹੀ ਹੈ ਜਾਂ ਕਈ ਲੋਕ ਇੱਦਾਂ ਹੁੰਦਾ ਕਿ ਅਲੱਗ ਅਲੱਗ ਜਗ੍ਹਾ ਟਾਈ ਅਪ ਵੀ ਕਰਦੇ ਨੇ ਆਪਣੀ ਸੇਲਿੰਗ ਦੇ ਲਈ ਮੈਮ ਐਕਚੁਅਲੀ ਫਰੈਂਚਾਈਜ਼ੀ ਤਾਂ ਆਪਾਂ ਕਰਨਾ ਆ ਫਰੈਂਚਾਈਜ਼ੀ ਮਾਡਲ 'ਤੇ ਆਪਾਂ ਮੋਸਟ ਪ੍ਰੋਬਲੀ ਇਸ ਸਾਲ ਦੇ ਐਂਡ ਤੱਕ ਜਾਂ ਅਗਲੇ ਸਾਲ ਦੀ ਸ਼ੁਰੂਆਤ 'ਚ ਜਾਵਾਂਗੇ ਬਾਕੀ ਹੌਲੀ ਹੌਲੀ ਦੇਖਾਂਗੇ ਮੋਹਾਲੀ ਕਵਰ ਕਰਦੇ ਹਾਂ ਚੰਡੀਗੜ੍ਹ ਇਹ ਆਪਾਂ ਆਪ ਕਵਰ ਕਰਾਂਗੇ ਬਾਕੀ ਆਲ ਓਵਰ ਪੰਜਾਬ ਪਹਿਲਾਂ ਫਰੈਂਚਾਈਜ਼ੀ ਖੋਲਾਂਗੇ ਬਟ ਬਾਕੀ ਫਿਰ ਹੌਲੀ ਹੌਲੀ ਆਪਾਂ ਕਵਰ ਕਰਾਂਗੇ ਇਹਨੇ ਤੁਸੀਂ ਗੱਲਬਾਤ ਕਰੋ ਆਪਾਂ ਲੋਕਾਂ ਦੇ ਵੀ ਰਿਵਿਊਜ਼ ਲੈਂਦੇ ਹਾਂ ਕਿ ਉਹਨਾਂ ਦੇ ਕਿਵੇਂ ਦੇ ਰਿਵਿਊਜ਼ ਨੇ ਇੱਥੇ ਲਓ ਜੀ ਇੱਥੇ ਮੋਮੋਸ ਖਾਣ ਆਏ ਨੇ ਇਹ ਵੀ ਤਾਂ ਇਹਦੇ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਨਾਮ ਹੈ ਸਰ ਰੋਹਿਤ ਅੱਛਾ ਰੋਹਿਤ ਸਰ ਕਿੰਨੇ ਟਾਈਮ ਤੋਂ ਖਾ ਰਹੇ ਉੱਥੇ ਦੇ ਮੈਂ ਜਦੋਂ ਓਪਨ ਹੋਇਆ ਸੀ ਉਦੋਂ ਤੋਂ ਖਾ ਰਿਹਾ ਪਹਿਲਾਂ ਇਹਨਾਂ ਦਾ ਉੱਥੇ ਕਾਰਨਰ 'ਤੇ ਇੱਕ ਛੋਟਾ ਜਿਹਾ ਟੇਬਲ ਲਾ ਕੇ ਸ਼ੁਰੂ ਕੀਤਾ ਸੀ ਇਹਨਾਂ ਨੇ ਉਦੋਂ ਤੋਂ ਮੈਂ ਇਹਨਾਂ ਨੂੰ ਦੇਖ ਰਿਹਾ ਅਤੇ ਉੱਥੇ ਤੋਂ ਇੱਥੇ ਪਹੁੰਚਣਾ ਆਈ ਥਿੰਕ ਇਹਨਾਂ ਦਾ ਟੇਸਟੀ ਹੈ ਜਿਹੜਾ ਇਹਨਾਂ ਨੂੰ ਇੱਥੋਂ ਤੋਂ ਇੱਥੇ ਲੈ ਕੇ ਆਇਆ ਤੁਹਾਨੂੰ ਇੱਥੇ ਸਭ ਤੋਂ ਜ਼ਿਆਦਾ ਕੀ ਪਸੰਦ ਹੈ ਮੈਂ ਪਹਿਲੀ ਵਾਰੀ ਫਸਟ ਟਾਈਮ ਟਰਾਈ ਕਰ ਰਿਹਾ ਪਹਿਲਾਂ ਤੰਦੂਰੀ ਤੋਂ ਸ਼ੁਰੂ ਕੀਤਾ ਸੀ ਉਹ ਮੈਨੂੰ ਬਹੁਤ ਵਧੀਆ ਲੱਗੇ ਸੀ ਇੱਕ ਡਿਫਰੈਂਟ ਜਿਹਾ ਕਨਸੈਪਟ ਸੀਗਾ ਜਿਹੜਾ ਲੈ ਕੇ ਆਏ ਸੀ ਅੱਛਾ ਲੋਕ ਤਾਂ ਇੱਦਾਂ ਸੋਚਦੇ ਨੇ ਨਾ ਕਿ ਚਲੋ ਹੁਣ ਅੱਜ ਇੱਥੇ ਟੇਸਟ ਕਰ ਲਿਆ ਕੱਲ੍ਹ ਉੱਥੇ ਤੁਹਾਡਾ ਇੱਥੇ ਫਿਕਸ ਕਿਉਂ ਮੇਰੀ ਵਾਈਫ ਨੂੰ ਪਸੰਦ ਹੈ ਜੋ ਵਾਈਫ ਨੂੰ ਪਸੰਦ ਆ ਤੁਹਾਨੂੰ ਕਰਨਾ ਪੈਣਾ ਇੱਦਾਂ ਨਹੀਂ ਹੈਗਾ ਮੈਂ ਬੇਸਿਕਲੀ ਸਟੀਮ ਜ਼ਿਆਦਾ ਪ੍ਰੈਫਰ ਕਰਦਾ ਅਤੇ ਵਾਈਫ ਜਿਹੜੀ ਹੈਗੀ ਉਹਨੂੰ ਜ਼ਿਆਦਾ ਟੇਸਟ ਵਗੈਰਾ ਜੋ ਹੈ ਕੁਰਕੁਰੇ ਅਤੇ ਤੰਦੂਰੀ ਸਾਰਾ ਕੁਝ ਇੱਥੇ ਮਿਲ ਜਾਂਦਾ ਹਾਂ ਸਭ ਕੁਝ ਚਲੋ ਸਰ ਥੈਂਕ ਯੂ ਸਰ ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਲੋਕ ਵੀ ਇੱਥੋਂ ਦੇ ਮੋਮੋਸ ਕਾਫੀ ਜ਼ਿਆਦਾ ਪਸੰਦ ਕਰਦੇ ਨੇ ਮੈਂ ਦੱਸ ਦਿੰਦੀ ਹਾਂ ਕਿ ਇੱਥੇ ਸ਼ੁਰੂਆਤ ਹੋ ਚੁੱਕੀ ਹੈ ਹੁਣ ਹੌਲੀ ਹੌਲੀ ਭੀੜ ਲੱਗਣੀ ਸ਼ੁਰੂ ਹੋ ਜਾਵੇਗੀ ਹੁਣ ਆਪਾਂ ਤੁਹਾਨੂੰ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਂਦੇ ਅਤੇ ਆਪਾਂ ਹੁਣ ਤੁਹਾਨੂੰ ਪ੍ਰੋਪਰ ਇੱਥੇ ਦੀ ਮੇਕਿੰਗ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਮੋਮੋਸ ਬਣਾਏ ਜਾਂਦੇ ਨੇ ਲਓ ਜੀ ਮੋਮੋਸ ਹੋਰ ਵੀ ਲੱਗਣ ਜਾ ਰਹੇ ਨੇ ਤੁਹਾਨੂੰ ਇੱਦਾਂ ਲੱਗ ਰਿਹਾ ਹੋਣਾ ਕਿ ਚਿਕਨ ਦੇ ਲੱਗ ਰਹੇ ਨੇ ਕਿਉਂਕਿ ਇੱਦਾਂ ਦਾ ਹੀ ਜ਼ਿਆਦਾਤਰ ਉਹਨਾਂ ਦੀ ਲੁੱਕ ਆਉਂਦੀ ਹੈ ਬਟ ਇਹ ਕੀ ਆ ਹੁਣ ਮੈਨੂੰ ਦੱਸ ਇਹ ਪਨੀਰ ਤੰਦੂਰੀ ਲਗਾ ਰਿਹਾ ਪਨੀਰ ਤੋਂ ਹਾਂਜੀ ਇੱਦਾਂ ਅਲੱਗ ਅਲੱਗ ਵੇਰੀਐਂਟਸ ਹੋਣਗੇ ਇੱਦਾਂ ਵੈਜ ਹੋਏਗਾ ਪਨੀਰ ਸੋਰੀ ਤੰਦੂਰੀ ਵੈਜ ਹੋਏਗਾ ਪਨੀਰ ਹੋਏਗਾ ਚਿਕਨ ਹੋਏਗਾ ਚੀਜ਼ ਕੋਰਨ ਹੋਏਗਾ ਚਿਕਨ ਇੱਦਾਂ ਅਲੱਗ ਅਲੱਗ ਵੇਰੀਐਂਟਸ ਆ ਗਏ ਨਾ ਇਹਨੂੰ ਤੰਦੂਰ ਦੇ ਵਿੱਚ ਪਕਾਓ ਤੰਦੂਰ ਦੇ ਵਿੱਚ ਪਕਾਓਗੇ ਹਾਂਜੀ ਕਾਫੀ 5-6 ਆਈਟਮਾਂ ਤੰਦੂਰ ਦੀਆਂ ਆ ਬਾਕੀ ਫਰਾਈਡ ਆਈਟਮਾਂ ਆ ਸਟੀਮਡ ਆ ਇੱਦਾਂ ਅਲੱਗ ਅਲੱਗ ਤਰ੍ਹਾਂ ਦੇ ਕਾਫੀ ਆ ਇਹ ਤੁਸੀਂ ਮਤਲਬ ਆਈਡੀਆਜ਼ ਕਿੱਥੋਂ ਲੱਤੇ ਜਿਹੜਾ ਤੁਸੀਂ ਮੋਮੋਸ ਦੀ ਸ਼ੁਰੂਆਤ ਕੀਤੀ ਹੈ ਕਿੱਥੋਂ ਆਈਡੀਆਜ਼ ਲੱਤੇ ਤੁਸੀਂ ਮੈਮ ਥੋੜਾ ਬਹੁਤਾ ਸਰਾਊਂਡਿੰਗ ਤੋਂ ਬਾਕੀ ਆਪਣੀ ਆਪਣਾ ਜੋ ਪ੍ਰੋਡਕਟ ਜਿਹੜਾ ਕਾਪੀ ਕੋਈ ਨਹੀਂ ਅਮਰ ਸਾਰਾ ਇਨੋਵੇਟਿਵ ਆ ਸਾਰਾ ਮਤਲਬ ਜੋ ਵੀ ਸਾਰੇ ਟੇਸਟ ਆ ਖੁਦ ਇਵੋਲਵ ਕੀਤੇ ਆ ਜਿਹੜੇ ਤੁਸੀਂ ਪੇਸਟ ਵਗੈਰਾ ਬਣਾਇਆ ਖੁਦ ਹੀ ਸਾਰਾ ਖੁਦ ਕੀਤਾ ਆ ਥੋੜਾ ਬਹੁਤਾ ਗਾਈਡੈਂਸ ਜ਼ਰੂਰ ਲਈ ਆ ਬਟ ਬਾਕੀ ਕ੍ਰੀਏਟੀਵਿਟੀ ਆਪਣੀ ਆ ਮਤਲਬ ਉਹਨਾਂ ਦੇ ਮਿਕਸਚਰ ਜਿਹੜਾ ਉਹ ਆਪਣਾ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ ਬਣਾਇਆ ਜਾ ਰਿਹਾ ਹੈ ਜਿਵੇਂ ਜਿਸ ਤਰੀਕੇ ਦੇ ਨਾਲ ਗਲਵਸ ਪਾਏ ਹੋਏ ਨੇ ਸੋ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਵੀ ਮਨ ਕਰਦਾ ਕਿ ਹਾਂ ਬਈ ਇਹ ਸ਼ੌਪ ਤੋਂ ਖਾਣਾ ਚਾਹੀਦਾ ਹੈ ਸੋ ਤੁਸੀਂ ਦੇਖ ਹੀ ਰਹੇ ਹੋ ਲਗਾਤਾਰ ਇਹ ਦੇਖੋ ਅਲੱਗ ਅਲੱਗ ਟਾਈਪ ਦੇ ਹੁਣ ਇਹ ਕਿਹੜੇ ਮੋਮੋਸ ਨੇ ਅਫਗਾਨੀ ਮੋਮੋਸ ਜੀ ਅੱਛਾ ਆਪਾਂ ਵਰਾਈਟੀਜ਼ ਗੱਲ ਕਰ ਚੁੱਕੇ ਹਾਂ ਪਰ ਦੇਖੋ ਜਿਹੜੀ ਜਿਹੜੀ ਚੀਜ਼ ਹੈ ਉਹਦਾ ਅਲੱਗ ਅਲੱਗ ਮਸਾਲਾ ਬਣਾਇਆ ਜਾ ਰਿਹਾ ਪਾਈ ਜਾ ਰਹੇ ਨੇ ਮਸਾਲੇ ਡਾਲਦੀ ਜੋ ਆਪਣੇ ਹੋਤੇ ਹੈ ਇਹ ਅਫਗਾਨੀ ਕੇ ਉਸ ਕੇ ਬਾਅਦ ਪਿਆਜ਼ ਡਾਲਦੀ ਹੈ ਲੱਛਾ ਵਾਲਾ ਪਿਆਜ਼ ਡਾਲਦੀ ਹੈ ਅਸੀਂ ਹਲਕਾ ਸਾ ਹਰੇਕ ਚੀਜ਼ ਦੀ ਅਲੱਗ ਅਲੱਗ ਮੇਕਿੰਗ ਹੈ ਜਾਂ ਕਿਤੇ ਸਿਮਿਲਰ ਵੀ ਹੈ ਨਹੀਂ ਮੈਮ ਹਰੇਕ ਚੀਜ਼ ਦੀ ਅਲੱਗ ਅਲੱਗ ਕੁਛ ਦੀ ਹੈਗੀ ਸਿਮਿਲਰ ਬਟ ਉਹ 'ਚ ਵੀ ਅਲੱਗ ਅਲੱਗ ਹੋਏਗਾ ਫਰਕ ਤਾਂ ਹੈਗਾ ਹਰੇਕ ਚੀਜ਼ ਕੋਈ ਨਾ ਕੋਈ ਫਰਕ ਆ ਹਰੇਕ ਚੀਜ਼ ਕੋਈ ਨਾ ਕੋਈ ਥੋੜ੍ਹਾ ਬਹੁਤਾ ਇੰਪਰੋਵਾਈਜੇਸ਼ਨ ਹੋਏਗੀ ਮਤਲਬ ਬਿਲਕੁਲ ਸੇਮ ਡਿਟੋ ਨਹੀਂ ਹੋਏਗਾ
कुछ बनता नहीं है बट देखो हैवी प्लेट बनाई जा रही है मैंने देखे तो काफी हैवी लग रहा है हाँ वधिया बंदा एक बंदा नहीं वो कहते दो जने लिए बनाया गया सो तुसी देख सकदे हो मेकिंग ਅਸੀਂ ਖੁਦ ਸੁਜੈਸਟ ਕਰਦੇ ਹਾਂ ਅਗਰ ਫੁੱਲ ਲੈਣਾ ਫਿਰ ਦੋ ਹੀ ਲਓ ਪੈਰੀ ਪੈਰੀ ਮੋਮੋਜ਼ ਰੈਡੀ ਹੋ ਰਹੇ ਨੇ ਮੈਨੂੰ ਨਾਮ ਦੀ ਵੀ ਇੰਨੀ ਕਨਫਿਊਜ਼ਨ ਹੋ ਰਹੀ ਹੈ ਤੁਸੀਂ ਇੰਨੀਆਂ ਜ਼ਿਆਦਾ ਮਤਲਬ ਡਿਸ਼ ਰੱਖੀਆਂ ਹੋਈਆਂ ਨੇ ਸੋ ਉਹ ਵੀ ਤੁਸੀਂ ਦੇਖ ਲਓ ਮੈਂ ਚਾਹਨੀ ਕਿ ਮੇਕਿੰਗ ਦਿਖਾਈ ਜਾਵੇ ਇਹਦੀ ਥੋੜੀ ਗ੍ਰੇਵੀ ਉਹਦੇ ਵਰਗੀ ਹੁੰਦੀ ਹੈ ਬਟ ਇਹਦੇ ਮਸਾਲੇ ਅਲੱਗ ਹੁੰਦੇ ਆ ਅੱਛਾ ਪੈਰੀ ਪੈਰੀ ਦੇ ਵਿੱਚ ਕੀ ਫਰਕ ਹੈ ਬਾਕੀ ਮੋਮੋਜ਼ ਦੇ ਨਾਲੋਂ ਮੈਮ ਪੈਰੀ ਪੈਰੀ ਜਿਵੇਂ ਪੈਰੀ ਪੈਰੀ ਮਸਾਲਾ ਜਾਂਦਾ ਹੈ ਔਰ ਕਰੀਮ ਜਾਂਦੀ ਹੈ ਬਸ ਇਹ ਮਤਲਬ ਇਸ ਵਿੱਚ ਮੇਨ ਟੇਸਟ ਹੁੰਦਾ ਪੈਰੀ ਪੈਰੀ ਮਸਾਲੇ ਦਾ ਹੁੰਦਾ ਤੇ ਪੀਜ਼ਾ ਸਟਾਈਲ ਮੋਮੋਜ਼ ਵੀ ਕਾਫੀ ਸੁਣਿਆ ਉਹ ਕਿਹੜੇ ਨੇ ਮੋਸ ਚੀਜ਼ ਕੋ ਨਾ ਅਭੀ ਪੀਜ਼ਾ ਸਟਾਈਲ ਜਿਹੜੇ ਅਭੀ ਹਮ ਲਾਂਚ ਕਰेंगे ਹਾਂਜੀ ਸੌਰੀ ਮੈਮ ਥੋੜਾ ਵਿੱਚ ਮੈਂ ਹਿੰਦੀ ਬੋਲ ਰਿਹਾ ਕਿਉਂਕਿ ਹਿੰਦੀ ਵਾਲੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਥੋੜਾ ਹਿੰਦੀ ਵਾਲੇ ਵੀ ਆਉਂਦੇ ਆ ਫਿਰ ਤਾਂ ਕਰਕੇ ਹਰੇਕ ਤਰ੍ਹਾਂ ਨਿਕਲ ਜਾਂਦਾ ਨਾਲੇ ਫਿਰ ਕਸਟਮਰਾਂ ਨਾਲ ਡੀਲਿੰਗ ਵੀ ਮੋਸਟਲੀ ਹਿੰਦੀ ਚ ਕਰਦੇ ਆ ਅੱਛਾ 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 ਫਿਰ ਭਾਜਨ ਆਪਣੀ ਨਾਲ ਪਿਆਰ ਆ ਥੋੜਾ ਡੀਲਿੰਗ ਕਰਕੇ ਥੋੜਾ ਹੋ ਜਾਂਦਾ ਡੀਲਿੰਗ ਆਫ ਲੈਂਗੁਏਜ ਹੋਈ ਹਾਂ ਬਿਲਕੁਲ ਇਹ ਖਰੜ ਦਾ ਇਲਾਕਾ ਹੈ ਗਿਲਕੋ ਵੈਲੀ ਹੈ ਤੁਹਾਨੂੰ ਪਤਾ ਹੀ ਹੋਣਾ ਸੋ ਗਿਲਕੋ ਵੈਲੀ ਦੇ ਵਿੱਚ ਹਰ ਇੱਕ ਭਾਸ਼ਾ ਦੇ ਕਿਹਾ ਜਾ ਸਕਦਾ ਹੈ ਕਿ ਲੋਕ ਰਹਿੰਦੇ ਨੇ ਸੋ ਇਸ ਕਾਰਨ ਦੋਨੋਂ ਭਾਸ਼ਾਵਾਂ ਨੂੰ ਡੀਲ ਕਰਦੇ ਹੋਏ ਵੀ ਸਰ ਨਜ਼ਰ ਆਉਂਦੇ ਨੇ ਸੋ ਭੀੜ ਕਿੰਨੇ ਕੁ ਸਮੇਂ ਤੋਂ ਲੱਗਣੀ ਸ਼ੁਰੂ ਹੋ ਜਾਂਦੀ मैम अपने को पीक आर सी रहेंगे 6 बजे तो बाद ना 6 बजे तो बाद 6 बजे तो बाद पीक टाइम है उसके बाद 10 बजे तक इधर 10 बजे तक अपना शाम नहीं खोली था 4 to 10 अपनी टाइमिंग है फिलहाल इदा है क्योंकि फिर गर्मियों नहीं होंगे सर्दियों नहीं देने भी खोली था अच्छा कई लोगों का यह होंगे कि नहीं ये काम कुछ बन नहीं रहा हूँ होर कोई काम खोलना इदा का मन होया कद होगा बिच जो मैं जॉब क्योंकि अपनी क्विट करके मैं किया पहला तो दिन इदा के आ गए थे कि इदा लगता है कि यार बंद कर देव क्योंकि बड़े मतलब काम बहुत ज़्यादा मंदा सगा फिर हौली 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 लगा रहा हो गया मैं सारे यही कहना लगे रहो बस सोचा किदा सी ये काम खोलन का जिदा कई लोग चाहते हैं कि मैं विदेशों के जावा विदेश के जावा या काफ़ी तरह की सोच आती है कि नहीं जे योजा काम करा तो लोग स्टार्टिंग इदा ही होंगे कि एक स्टॉल लगावगा लोग की कहे सो शुरुआत किदा की सोच स्टार्टिंग इदा ही होंगी है मतलब कि तुम्हें यह चीज़ डील करना पैना मैंटली स्ट्रोंग होना पैना है लोग की कहेंगे पहली गल मैं तो किसी की परवाह ही नहीं की कि मैं लोग मैं की कहेंगे मैं अपने हिसाब से चलता रहा हौली हौली मतलब मैं कार्ट तो शुरू किया मैं काउंटर लगाया 1x4 का छोटा जहा उस शुरू किया मैं बाकी भी सारे यही कहना कि अपना छोटे तो शुरू करो रिस्क घट होगा है ना कामयाब होने के चांसिस ज़्यादा रहने बड़े तो करोगे तो फिर एक बार अंदर लंघना नहीं मतलब बड़ी बुरकी नहीं लंघनी जिदा उस हिसाब का उदा होना तो ਵਧੀਆ ਨਹੀਂ ਮੰਨਦੇ ਕਿ ਹੈ ਕੁਕਿੰਗ ਦਾ ਕੰਮ ਕੁਝ ਆਪਾਂ ਨੂੰ ਤਾਂ ਸ਼ੌਂਕ ਵੀ ਸੀਗਾ ਤਾਂ ਕਰਕੇ ਮੈਂ ਜ਼ਿਆਦਾ ਕੇਅਰ ਨਹੀਂ ਕੀਤੀ ਵੈਸੇ ਵੀ ਮੈਨੂੰ ਆਪਣਾ ਜੌਬ ਤੋਂ ਮੈਂ ਥੋੜਾ ਠੀਕ ਸੀਗਾ ਸੈਲਰੀ ਵੈਸੇ ਠੀਕ ਸੀਗਾ ਸੈਟੀਸਫਾਈਡ ਨਹੀਂ ਸੀਗਾ ਸੈਟੀਸਫੈਕਸ਼ਨ ਨਹੀਂ ਸੀ ਮਤਲਬ ਆਪਣਾ ਇਹਦਾ ਠੀਕ ਆ ਆਪਣਾ ਇਹ ਵਧੀਆ ਬਹੁਤ ਵਧੀਆ ਬਾਬੇ ਦੀ ਕਿਰਪਾ ਪੂਰੀ ਬਾਤ ਹੈ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਰਸ਼ ਪੈਣਾ ਵੀ ਸ਼ੁਰੂ ਹੋ ਗਿਆ ਸ਼ਾਮ ਦਾ ਟਾਈਮ ਸ਼ੁਰੂ ਹੋ ਗਿਆ ਬਹੁਤਾ ਜ਼ਿਆਦਾ ਆਪਾਂ ਤੁਹਾਨੂੰ ਨਹੀਂ ਦਿਖਾ ਪਾਵਾਂਗੇ ਕਿਉਂਕਿ ਰਾਤ ਦਾ ਸਮਾਂ ਹੋ ਜਾਏਗਾ ਸੋ ਹੁਣ ਆਪਾਂ ਗੱਲਾਂ ਬਾਤਾਂ ਹੋਰ ਵੀ ਕਰਨੀਆਂ ਸੀ ਬਟ ਹਨੇਰਾ ਜ਼ਿਆਦਾ ਪੈ ਰਿਹਾ ਸ਼ਾਮ ਜ਼ਿਆਦਾ ਹੋ ਰਹੀ ਹੈ ਸੋ ਜ਼ਿਆਦਾ ਆਪਾਂ ਗੱਲਾਂ ਬਾਤਾਂ ਨਹੀਂ ਕਰ ਸਕਦੇ ਪਰ ਆਪਾਂ ਸਰ ਤੋਂ ਇੱਕ ਮੈਸੇਜ ਜ਼ਰੂਰ ਲੋਕਾਂ ਦੇ ਲਈ ਲਵਾਂਗੇ ਕਿ ਕਿਉਂਕਿ ਉਹਨਾਂ ਨੇ ਖੁਦ ਆਪਣੀ ਲਾਈਫ ਦੇ ਵਿੱਚ ਕਾਫੀ ਮਿਹਨਤ ਕਰਕੇ ਇਸ ਸ਼ਾਪ ਨੂੰ ਅੱਗੇ ਲੈ ਕੇ ਆਉਂਦਾ ਹੈ ਸੋ ਲੋਕਾਂ ਦੇ ਲਈ ਉਹ ਕੀ ਮੈਸੇਜ ਦੇਣਾ ਚਾਹੁੰਦੇ ਆਪਾਂ ਮੈਸੇਜ ਜ਼ਰੂਰ ਲਵਾਂਗੇ ਸੋ ਸਰ ਹੁਣ ਜਾਣ ਦਾ ਸਮਾਂ ਹੋ ਗਿਆ ਇਜਾਜ਼ਤ ਲੈਣ ਦਾ ਸਮਾਂ ਆ ਗਿਆ ਤਾਂ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੇ ਸ਼ਾਪ ਦਾ ਪਲੀਜ਼ ਆਪ ਤੁਸੀਂ ਆਪਣੇ ਵੱਲੋਂ ਵੀ ਇੱਕ ਵਾਰ ਐਡਰੈਸ ਜ਼ਰੂਰ ਕਨਫਰਮ ਕਰ ਮੈਮ ਐਡਰੈਸ ਹੈਗਾ ਇਹਦਾ ਗਿਲਕੋ ਵੈਲੀ ਮਾਰਕੀਟ ਖਰੜ ਚ ਮੋਮੋਪੁਰ ਤੁਸੀਂ ਸਰਚ ਕਰੋ ਮੈਪਸ ਤੇ ਤੁਹਾਨੂੰ ਲੋਕੇਸ਼ਨ ਈਜ਼ੀਲੀ ਮਿਲ ਜਾਏਗੀ ਬਾਕੀ ਮੈਂ ਮੈਸੇਜ ਮੇਰਾ ਇਹੀ ਆ ਵੀ ਸ਼ੁਰੂ ਕਰੋ ਛੋਟੇ ਤੋਂ ਕਰੋ ਅੱਜ ਕਰੋ ਹੌਲੀ ਹੌਲੀ ਰੱਬ ਜ਼ਰੂਰ ਸੁਣਦਾ ਆ ਤਰੱਕੀ ਹੌਲੀ ਹੌਲੀ ਮਿਲ ਜਾਏਗੀ ਮੇਰਾ ਇਹੀ ਕਹਿਣਾ ਹੈ ਕਿਉਂਕਿ ਮੇਰੇ ਨਾਲ ਹੋਇਆ ਮੈਂ ਤਾਂ ਇਹੀ ਸਲਾਹ ਦਿੰਦਾ जी लोकेशन तुसी देखी लिया खुले असमान हेठ मैं हूँ बैठी हाँ तो तुसी देख ही सकते हो कि खाना भी आ गया यानी इन्हां दे फेमस मोमोज भी आ गए हैं हुण मैं नाम एक बार फिर तो भुल गई हाँ बट बहुत घेंट लग रहे हैं देखण दे विच तुसी देख ही सकते हो सो दो टाइप के मोमोज ने मैं टेस्ट भी करके जरूर दसूँगी ताकि किसी नूं ए ना रह जाए कि सिर्फ रिव्यू करता टेस्ट दस्या ही नहीं कि टेस्ट किवें दा चलो फिर मैं टेस्ट कर दी हूँ तो बाद आपां गलबात करदे हाँ लो जी तुहानूं दिखाने हाँ सो तुम दिखाया मैं स्पैशली इस करके हाथ नाल तोड़ के दिखाया क्योंकि उन्हें चीज़ वाला बना के देखा सो चीज़ फूल देखो कितना घेंट हो रहा है सो हम आप टेस्ट करते हैं
ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਕਿ ਆਪਰੇ ਕਿਵੇਂ ਦੇ ਨੇ। ਬਹੁਤ ਜ਼ਿਆਦਾ ਟੇਸਟੀ, ਸੀਰੀਅਸਲੀ ਮੈਂ ਤੁਹਾਨੂੰ ਜਿੱਦਾਂ ਘਰ ਦੇ ਖਾਣੇ ਦਾ ਟੇਸਟ ਹੁੰਦਾ ਐਜ਼ ਇਟ ਇਜ਼ ਉਹੀ ਟੇਸਟ ਆਏਗਾ। ਮੈਂ ਜਿੱਦਾਂ ਗੱਲ ਕੀਤੀ ਸੀ ਨਾ ਕਿ ਇੱਕ ਪੀਜ਼ਾ ਵਾਲੇ ਕਾਫੀ ਹੁੰਦੇ ਫੇਮਸ ਨੇ, ਸੋ ਉਹਨਾਂ ਨੇ ਸਪੈਸ਼ਲੀ ਬਣਾ ਕੇ ਦਿੱਤੇ ਨੇ ਕਿਉਂਕਿ ਇਹ ਵਾਲਾ ਵੀ ਸ਼ੁਰੂ ਕਰਨ ਜਾ ਰਹੇ ਨੇ ਬਹੁਤ ਜਲਦੀ, ਸੋ ਬਹੁਤ ਜ਼ਿਆਦਾ ਟੇਸਟੀ ਆ। ਦੂਜੇ ਪਾਸੇ ਅਫਗਾਨੀ ਮੋਮੋਜ਼ ਵੀ ਆਪਣੇ ਕੋਲ ਪਹੁੰਚ ਚੁੱਕੇ ਨੇ, ਇਹ ਅਫਗਾਨੀ ਮੋਮੋਜ਼ ਨੇ, ਇਹ ਵੀ ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ। ਸੋ ਆਪਾਂ ਹੁਣ ਵੇਟ ਕਰ ਲਓ। ਸੀਰੀਅਸਲੀ ਇੱਕ ਰਿਵਿਊ ਦੀ ਗੱਲ ਨਹੀਂ ਹੈ, ਦੋਨੋਂ ਹੀ ਮੋਮੋਜ਼ ਬਹੁਤ ਜ਼ਿਆਦਾ ਟੇਸਟੀ ਨੇ। ਜੇਕਰ ਤੁਸੀਂ ਇਹਦੀ ਸ਼ੋਪ 'ਤੇ ਆਓਗੇ ਵੀ ਨਾ, ਤਾਂ ਮੈਂ ਗਰੰਟੀ ਦਿੰਦੀ ਹਾਂ ਕਿ ਤੁਸੀਂ ਨਿਰਾਸ਼ ਨਹੀਂ ਜਾ ਸਕਦੇ ਕਿਉਂਕਿ ਬਹੁਤ ਜ਼ਿਆਦਾ ਟੇਸਟੀ ਲੱਗ ਰਹੇ ਨੇ। ਸੋ ਇਹ ਅਫਗਾਨੀ ਮੋਮੋਜ਼ ਨੇ, ਇੱਕ ਸਾਈਡ ਚੀਜ਼ ਵਾਲੇ ਮੋਮੋਜ਼ ਨੇ, ਸੋ ਹਰ ਤਰ੍ਹਾਂ ਦਾ ਟੇਸਟ ਤੁਹਾਨੂੰ ਇੱਥੇ ਮਿਲ ਰਿਹਾ। ਲੁੱਕ ਤੁਸੀਂ ਦੇਖ ਚੁੱਕੇ, ਲੁੱਕ ਤੋਂ ਹੀ ਪਤਾ ਲੱਗ ਰਿਹਾ ਕਿ ਬਹੁਤ ਜ਼ਿਆਦਾ ਟੇਸਟੀ ਹੋਣ ਵਾਲੇ ਨੇ। ਸੋ ਹੁਣ ਮੈਨੂੰ ਤੁਸੀਂ ਮੋਮੋਜ਼ ਖਾਣ ਦਿਓ ਕਿਉਂਕਿ ਬਹੁਤ ਜ਼ਿਆਦਾ ਟੇਸਟੀ ਹੈ, ਮੈਂ ਖਾਏ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਬਾਤ ਕਰਦੀ ਹਾਂ। ਸੋ ਹਰ ਕਿਸੇ ਦੀ ਆਪਣੀ ਆਪਣੀ ਲਾਈਫ ਸਟੋਰੀ ਹੁੰਦੀ ਹੈ, ਬਟ ਸਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਾਫੀ ਮਿਹਨਤ ਕਰਕੇ ਆਪਣੀ ਸ਼ੋਪ ਨੂੰ ਇੱਕ ਕਾਇਮ ਮੁਕਾਮ ਦੇ ਉੱਤੇ ਪਹੁੰਚਾਇਆ। ਸੋ ਬਹੁਤ ਮਿਹਨਤ ਲੱਗਦੀ ਹੈ ਨਾ ਚੀਜ਼ਾਂ ਨੂੰ, ਪਰ ਇੱਕ ਅੱਜ ਉਹ ਸਮਾਂ ਆ ਗਿਆ ਜਦੋਂ ਉਹਨਾਂ ਦੀ ਸ਼ੋਪ ਕਾਫੀ ਜ਼ਿਆਦਾ ਮਸ਼ਹੂਰ ਹੋ ਗਈ ਹੈ, ਲੋਕ ਕਾਫੀ ਜ਼ਿਆਦਾ ਇੱਥੇ ਆਉਣਾ ਪਸੰਦ ਕਰਦੇ ਨੇ। ਸੋ ਤੁਸੀਂ ਵੀ ਜੇਕਰ ਖਾਣ ਪੀਣ ਦੇ ਸ਼ੌਕੀਨ ਹੋ ਤਾਂ ਅਸੀਂ ਤੁਹਾਨੂੰ ਰਿਕੁਐਸਟ ਵੀ ਜ਼ਰੂਰ ਕਰਾਂਗੇ ਕਿ ਇੱਥੇ ਜ਼ਰੂਰ ਆਇਓ। ਸੋ ਦਰਸ਼ਕੋ ਅੱਜ ਦੇ ਲਈ ਇੰਨਾ ਹੀ, ਮਿਲਾਂਗੇ ਅਗਲੀ ਵਾਰ ਇੱਕ ਨਵੀਂ ਫੂਡ ਵੀਡੀਓ ਦੇ ਨਾਲ। ਉਦੋਂ ਤੱਕ ਤੁਸੀਂ ਕਿਤੇ ਨਹੀਂ ਜਾਣਾ, ਦੇਖਦੇ ਰਹੋ ਫੈਕਟ ਨਿਊਜ਼।